ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਹਾਂਜੀ ਅੰਕਲ ਜੀ, ਤੁਹਾਡਾ ਨਾਂ ਕੀ ਹੈ? ਮੇਰਾ ਨਾਮ ਨਿਰਮਲ ਸਿੰਘ ਸੋਹਤਾ। ਓਕੇ, ਤੇ ਤੁਹਾਡਾ ਜਨਮ ਕਦੋਂ ਤੇ ਕਿੱਥੇ ਹੋਇਆ ਸੀ? ਮੇਰਾ ਜਨਮ 1947 ਦੇ ਵਿੱਚ ਪਿੰਡ ਬੜਾ ਪਿੰਡ ਕੁਰਾਇਆ ਦੇ ਲਾਗੇ। ਠੀਕ ਹੈ ਜੀ। ਹਾਂਜੀ। ਤੇ ਡਿਸਟ੍ਰਿਕਟ ਜਲੰਧਰ। ਡਿਸਟ੍ਰਿਕਟ ਜਲੰਧਰ। ਹਾਂਜੀ। ਓਕੇ। ਤੇ ਤੁਹਾਡਾ ਕੈਨੇਡਾ ਆਉਣ ਦਾ ਫੈਸਲਾ ਕਦੋਂ ਤੇ ਕਿਸ ਤਰ੍ਹਾਂ ਬਣਿਆ? ਤੇ ਕੈਨੇਡਾ ਆਉਣ ਦਾ ਫੈਸਲਾ ਇਸ ਤਰ੍ਹਾਂ ਸੀਗਾ ਕਿ ਜਦੋਂ ਮੈਂ ਕਾਲਜ ਪੜ੍ਹਦਾ ਸੀ, ਗਵਰਨਮੈਂਟ ਕਾਲਜ ਲੁਧਿਆਣਾ, ਹਾਂਜੀ ਹਾਂਜੀ। ਉਸ ਵੇਲੇ ਉੱਥੇ ਜੌਬਾਂ ਦਾ ਘੱਟ ਸੀਗਾ, ਘੱਟ ਸੀਗੀਆਂ ਜੌਬਾਂ। ਠੀਕ ਹੈ ਤਾਂ ਜੀ। ਇਸ ਕਰਕੇ ਫਿਰ ਉੱਥੋਂ ਮੈਂ ਇੱਦਾਂ ਮੇਰੇ ਫਰੈਂਡ ਤੇ ਮੈਂ ਅਸੀਂ ਪਲਾਨ ਬਣਾਈ ਜਰਮਨ ਜਾਣ ਦੀ। ਜਰਮਨੀ। ਹਾਂ। ਠੀਕ ਹੈ ਜੀ। 1969 ਦੇ ਵਿੱਚ। ਠੀਕ ਹੈ ਜੀ। ਤੇ ਫਿਰ 69 ਚ ਮੈਂ ਜਰਮਨ ਮਿਊਨਿਕ ਪਹੁੰਚ ਗਿਆ। ਠੀਕ ਹੈ ਜੀ। ਤੇ ਉੱਥੇ ਅਸੀਂ ਮੈਂ ਰਿਹਾ ਪੂਰੇ 4.5 ਸਾਲ। ਓਕੇ। ਹਾਂਜੀ। ਤੇ ਉੱਥੇ ਤੁਸੀਂ ਕੀ ਕਰਦੇ ਸੀ? ਉੱਥੇ ਮੈਂ ਫਿਰ ਉੱਥੇ ਪਹਿਲਾਂ ਜਰਮਨ ਲੈਂਗੁਏਜ ਸਿੱਖੀ। ਠੀਕ ਹੈ ਜੀ। ਫਸਟ 2 ਸਾਲ। ਤੇ ਉਹ ਰਾਤ ਨੂੰ ਸਕੂਲ ਹੁੰਦੇ ਸੀ ਜਰਮਨ, ਤੇ ਬਾਕੀ ਦਿਨ ਨੂੰ ਮਾੜਾ ਕੰਮ ਕਰ ਲੈਣਾ ਜਾਂ ਪੇਪਰ ਵੇਚ ਲੈਣੇ ਜਾਂ ਹੋਰ ਇੱਦਾਂ ਗੁਜ਼ਾਰਾ ਕਰਦੇ ਸੀ। ਠੀਕ ਹੈ ਜੀ। ਫਿਰ ਉਸ ਤੋਂ ਬਾਅਦ ਮੈਂ ਲਿਆ ਬੀਅਰ ਬਣਾਉਣ ਦਾ ਐਡਮਿਸ਼ਨ ਫਰਾਈਜ਼ਿੰਗ ਯੂਨੀਵਰਸਿਟੀ ਦੇ ਵਿੱਚ। ਠੀਕ ਹੈ ਜੀ। ਤਾਂ ਫਿਰ ਉੱਥੇ ਲੈ ਕੇ ਤਾਂ ਮੈਂ ਫਿਰ ਉੱਥੇ ਮੈਨੂੰ ਪ੍ਰੈਕਟੀਕਲ ਟ੍ਰੇਨਿੰਗ ਲਈ ਸਪਾਰਟਨ ਬਰਾਉਰਾਈ ਇਨ ਮਿਊਨਿਕ। ਓਕੇ ਜੀ। ਉੱਥੇ ਮੈਨੂੰ ਉਹਨਾਂ ਨੇ ਐਜ਼ ਏ ਪ੍ਰੈਕਟੀਕਲ ਟ੍ਰੇਨਿੰਗ, ਜਿੱਦਾਂ ਅਪਰੈਂਟਿਸ ਕਹਿੰਦੇ ਆਪਾਂ। ਅਪ੍ਰੈਂਟਿਸ। ਹਾਂਜੀ ਹਾਂਜੀ। ਇੱਦਾਂ ਮੈਨੂੰ ਉੱਥੇ ਮਿਊਨਿਕ ਦੇ ਵਿੱਚ ਫਿਰ 2 ਸਾਲ ਦਾ ਸੀਗਾ ਉੱਥੇ। ਤਾਂ ਉਸ ਤੋਂ ਬਾਅਦ ਮੈਂ ਜਦ 74 ਆਇਆ ਤਾਂ ਮੇਰੀ ਸਿਸਟਰ ਇੱਥੇ ਵੈਨਕੂਵਰ ਰਹਿੰਦੀ ਸੀ। ਤੁਸੀਂ ਫਿਰ ਆਪਣੀ ਸਿਸਟਰ ਨੂੰ ਵਿਜ਼ਿਟ ਕਰਨ ਆਏ ਵੈਨਕੂਵਰ? ਹਾਂ, ਮਿਊਨਿਕ ਮੈਂ ਤੋਂ? 74 ਦੇ ਵਿੱਚ ਮੈਂ ਵਿਜ਼ਿਟ ਕਰਨ ਆਇਆ ਸੀ ਮਿਊਨਿਕ ਤੋਂ? ਮਿਊਨਿਕ ਤੋਂ। ਠੀਕ ਹੈ ਜੀ। ਤੇ ਉੱਥੇ ਵੀ ਜਦ ਮੈਂ ਵਿਜ਼ਿਟ ਕਰਨ ਆਇਆ ਤਾਂ ਮੇਰਾ ਫਿਰ ਜਿਹੜੀ ਰਿਸ਼ਤਾ ਉੱਥੇ ਹਰਜੀਤ ਕੌਰ ਨਾਲ ਹੋ ਗਿਆ। ਠੀਕ ਹੈ ਜੀ। 74 ਦੇ ਵਿੱਚ। ਤਾਂ 74 'ਚ ਹੀ 27 ਜੁਲਾਈ ਨੂੰ ਸਾਡਾ ਵਿਆਹ ਹੋ ਗਿਆ। ਤੇ ਤੁਹਾਡੇ ਵਾਈਫ ਇੱਥੋਂ ਦਾ ਹੀ ਸੀ? ਮੇਰੀ ਵਾਈਫ ਇੱਥੋਂ ਦੀ ਬੌਰਨ ਆ, ਉਹਦਾ ਫਾਦਰ ਇੱਥੇ ਦਾ ਬੌਰਨ ਆ, ਉਹਦਾ ਗ੍ਰੈਂਡਫਾਦਰ ਪਾਖਰ ਸਿੰਘ ਮਾਨ ਇੱਥੇ ਆਏ ਸੀ 1905 ਦੇ ਵਿੱਚ। ਓਕੇ। ਤੇ ਥੋੜਾ ਜਿਹਾ ਤੁਸੀਂ ਸਾਨੂੰ ਉਹਨਾਂ ਦੀ ਫੈਮਿਲੀ ਬਾਰੇ ਦੱਸ ਸਕਦੇ ਹੋ, ਜਿਹੜੇ ਵੀ ਤੁਹਾਨੂੰ ਕੁਝ ਪਤਾ ਹੈ, ਜਿੱਦਾਂ ਉਹਨਾਂ ਦੇ ਜਿਹੜੇ ਗ੍ਰੈਂਡਫਾਦਰ 1905 ਵਿੱਚ ਆਏ ਸੀ, ਕੁਝ ਕਹਾਣੀਆਂ ਕੁਝ ਦੱਸ ਸਕਦੇ ਹੋ? 1905 ਦੇ ਵਿੱਚ ਜਿੱਦਾਂ ਹੁਣ ਮੈਨੂੰ ਜਿਹੜੇ ਇਹਨਾਂ ਦੇ ਸੀਗੇ ਪੇਰੈਂਟਸ, ਇਹਦੇ ਡੈਡੀ ਜਾਂ ਇਹਦੇ ਤਾਏ ਨੇ ਜੋ ਵੀ ਮੈਨੂੰ ਦੱਸਿਆ, ਉਨੀ ਮੇਰੀ ਨੌਲੇਜ ਹੈਗੀ ਆ। ਹਾਂਜੀ ਹਾਂਜੀ। ਉਹਨਾਂ ਮੈਂ ਤੁਹਾਨੂੰ ਦੱਸ ਸਕਦਾ। 1905 ਦੇ ਵਿੱਚ ਉਹ ਆਏ ਆ। ਠੀਕ ਹੈ ਜੀ। ਤੇ ਕਿਤੇ ਵੈਨਕੂਵਰ ਆਏ ਸੀਗੇ? ਉਹ ਵੈਨਕੂਵਰ ਆਏ ਸੀ। ਠੀਕ ਹੈ ਜੀ। ਫਿਰ ਉਹਨੇ ਹੌਲੀ ਹੌਲੀ ਉਹਨੇ ਆਪਣਾ ਜਿਹੜੀ ਆ ਲਾਈਫ ਜਿੱਦਾਂ ਹਾਰਡ ਵਰਕ ਕਰਕੇ, ਜਾਂ ਵੈਨਕੂਵਰ ਵੀ ਗਏ, ਵਿਕਟੋਰੀਆ ਵੀ ਗਏ, ਕੈਮਲੂਪ ਵੀ ਆਏ, ਥੋੜ੍ਹਾ ਇਸ ਤਰ੍ਹਾਂ ਉਹ ਸਾਰੇ ਫਿਰਦੇ ਰਹੇ ਆ। ਫਿਰ ਉਹਨਾਂ ਨੇ ਆਪਣਾ ਵਿਆਹ ਕਰਾਉਣ ਲਈ 1915 ਦੇ ਵਿੱਚ ਉਹ ਇੰਡੀਆ ਗਏ ਸੀ। ਠੀਕ ਹੈ ਜੀ। ਉੱਥੇ ਫਿਰ ਇੰਡੀਆ ਵਿਆਹ ਕਰਕੇ ਆਏ ਤੇ 1925 ਦੇ ਵਿੱਚ ਫਿਰ ਉਹਨਾਂ ਦੇ ਬੱਚੇ ਸੀ ਜਾਂ ਹੋਰ ਜਿੱਦਾਂ ਵੀ ਸੀਗਾ, ਜੋ ਵੀ ਫੈਮਿਲੀ ਹੋ ਗਈ ਉਹਨਾਂ ਦੀ। ਹਾਂਜੀ। ਉਸ ਤੋਂ ਬਾਅਦ ਉਹਨਾਂ ਦੇ 4 ਲੜਕੇ ਸੀਗੇ ਤੇ 3 ਲੜਕੀਆਂ ਸੀ। ਠੀਕ ਹੈ ਜੀ। ਫਿਰ ਇੱਕ ਲੜਕਾ ਉਹਨਾਂ ਦਾ ਚੜ੍ਹਾਈ ਕਰ ਗਿਆ ਸੀ ਕੋਈ ਰੀਜ਼ਨ ਕਰਕੇ। ਓਕੇ ਜੀ। ਪਲੱਸ ਉਹਨਾਂ ਦੀ ਵਾਈਫ ਵੀ ਚੜ੍ਹਾਈ ਕਰ ਗਈ ਸੀ। ਓਕੇ। ਤੇ ਉਸ ਤੋਂ ਬਾਅਦ ਫਿਰ ਉਹ ਪ੍ਰਧਾਨ ਰਹੇ ਆ ਪਹਿਲਾ ਸਿੱਖ ਗੁਰਦੁਆਰਾ ਜਿਹੜਾ ਆਪਣਾ ਫਸਟ ਐਵਨਿਊ ਤੇ ਸੀਗਾ, ਵੈਨਕੂਵਰ। ਪ੍ਰੈਜ਼ੀਡੈਂਟ। ਹਾਂ, ਪਾਖਰ ਸਿੰਘ ਮਾਨ। ਠੀਕ ਹੈ ਜੀ। ਤੇ ਫਿਰ ਉਹ ਕਾਫੀ ਦੇਰ ਉੱਥੇ ਪ੍ਰਧਾਨ ਉਹਨਾਂ ਦੇ ਹੁੰਦੇ ਤੇ ਜਵਾਹਰ ਲਾਲ ਨਹਿਰੂ, ਇੰਦਰਾ ਗਾਂਧੀ ਤੇ ਹਰਦਿਤ ਸਿੰਘ ਜਿਹੜਾ ਪਹਿਲਾ ਐਂਬੈਸਡਰ ਸੀਗਾ ਉਹ ਵੀ ਆਏ ਆ। ਓਕੇ। ਉਹ 47 ਤੋਂ ਬਾਅਦ। ਠੀਕ ਹੈ ਜੀ। 48 ਦੇ ਵਿੱਚ। ਫਿਰ 48 ਤੋਂ ਬਾਅਦ ਫਿਰ ਉਹਨਾਂ ਦਾ 1960 ਦੇ ਵਿੱਚ ਉਹ ਚੜ੍ਹਾਈ ਕਰ ਗਏ ਆ। ਓਕੇ ਜੀ। ਤਾਂ ਇਹ ਉਹਨਾਂ ਦਾ ਫੈਮਿਲੀ ਦਾ ਸੀਗਾ। ਤੇ ਜਦੋਂ ਉਹ ਉੱਥੇ ਸੀਗੇ, ਉਹਨਾਂ ਦਾ ਬਿਜ਼ਨਸ ਸੀਗਾ ਕੋਲ ਦਾ, ਲੋਕਾਂ ਦੇ ਘਰੀ ਕੋਲਾ ਦਿੰਦੇ ਸੀਗੇ, ਵੰਡਦੇ ਸੀਗੇ, ਜਿੱਦਾਂ ਸੈੱਲ ਕਰਦੇ ਸੀ। ਓਕੇ। ਹਾਂ, ਜਿੱਦਾਂ ਅੱਗ ਬਾਲਣ ਲਈ ਕੋਲ। ਹਾਂ, ਅੱਗ ਬਾਲਣ ਲਈ ਉਹਨੇ ਦਿਨੇ ਇੱਦਾਂ ਅੱਗ ਬਾਲਣ ਦਾ ਹੁੰਦਾ ਸੀ। ਹਾਂਜੀ ਹਾਂਜੀ। ਤੇ ਨਾਲ ਉਹਨਾਂ ਦਾ ਸੀਗਾ ਟਰੱਕਿੰਗ ਬਿਜ਼ਨਸ। ਹਾਂ, ਛੋਟਾ ਟਰੱਕਿੰਗ ਬਿਜ਼ਨਸ। ਠੀਕ ਹੈ। ਮੇਨ ਤੇ ਤਾਂ ਮਰੀਨ ਦੇ ਕਾਰਨਰ ਤੇ ਉੱਤੇ। ਓਕੇ ਜੀ। ਤੇ ਹਾਂਜੀ, ਇਹ ਉਹਨਾਂ ਦੇ ਮੇਨ ਸਟਰੀਟ ਐਂਡ ਮਰੀਨ ਡਰਾਈਵ। ਕਾਰਨਰ ਤੇ ਸੀ। ਓਕੇ ਜੀ। ਤੇ ਓਕੇ ਜੀ, ਫਿਰ ਤੁਹਾਡੀ ਵਾਈਫ ਦਾ ਫਿਰ ਇੱਥੇ ਹੀ ਜਨਮ ਹੋਇਆ? ਮੇਰੀ ਵਾਈਫ, ਮੇਰੇ ਫਾਦਰ ਦਾ ਵੀ, ਫਾਦਰ ਲਾ ਦਾ ਵੀ ਜਨਮ ਇੱਥੇ ਦਾ, ਮੇਰੀ ਵਾਈਫ ਦਾ ਵੀ ਜਨਮ ਇੱਥੇ ਦਾ ਆ। ਹਾਂਜੀ ਹਾਂਜੀ। ਤੇ ਬਾਕੀ ਸਿੰਸ ਜਦ ਦਾ ਸਾਡਾ ਵਿਆਹ ਹੋਇਆ, ਅਸੀਂ ਪਹਿਲਾਂ 12 ਸਾਲ ਉੱਥੇ ਰਹੇ ਕਲੋਨਾ, ਸੌਰੀ ਵੈਨਕੂਵਰ। ਉਸ ਤੋਂ ਬਾਅਦ ਉਹਨਾਂ ਦੀ ਟ੍ਰਾਂਸਫਰ ਹੋ ਗਈ ਇੱਥੇ ਕਲੋਨਾ, ਇੱਥੇ 86 ਦੇ ਵਿੱਚ। ਫਿਰ ਅਸੀਂ 86 ਦੇ ਵਿੱਚ ਇੱਥੇ ਕਲੋਨਾ ਹੋ ਗਏ।
ਓਕੇ, ਥੋੜਾ ਜਿਹਾ ਮੈਨੂੰ ਦੱਸੋ, ਜਦੋਂ ਤੁਸੀਂ ਕੈਨੇਡਾ ਫਰਸਟ ਵਾਰੀ ਪਹਿਲੀ ਵਾਰੀ ਆਏ, ਤੁਹਾਨੂੰ ਕਿਸ ਤਰ੍ਹਾਂ ਮਹਿਸੂਸ ਹੋਇਆ? ਤੁਸੀਂ ਜਿੱਦਾਂ ਤੁਸੀਂ ਤਾਂ ਚਲੋ ਮਿਊਨਿਕ ਰਹਿ ਚੁੱਕੇ ਸੀਗੇ, ਸਿਮਿਲਰ ਕੰਟਰੀ ਹੈਗੀ, ਬਟ ਜਿੱਦਾਂ ਫਿਰ ਵੀ ਥੋੜਾ ਐਕਸਪੀਰੀਅੰਸ ਸਾਡੇ ਨਾਲ ਸ਼ੇਅਰ ਕਰਿਓ। ਥੋੜਾ ਜਿਹਾ ਹਾਰਡ ਸੀਗਾ, ਇਦਾਂ ਵੀ ਈਜ਼ੀ ਲਾਈਫ ਨਹੀਂ ਸੀਗੀ ਜਦੋਂ ਅਸੀਂ ਆਏ ਵੀ ਹਾਂ 74 ਦੇ ਵਿੱਚ। ਪਹਿਲਾਂ ਤਾਂ ਵਿਆਹ ਦਾ ਇਸ਼ੂ ਸੀ, ਫਿਰ ਇਮੀਗ੍ਰੇਸ਼ਨ ਮਿਲ ਗਈ 75 ਦੇ ਵਿੱਚ। ਫਿਰ ਕੰਮ ਸੀਗੇ, ਜਿੱਦਾਂ ਹਾਰਡ ਕੰਮ ਸੀਗੇ। ਮੈਂ ਮਿਲ 'ਚ ਕੰਮ ਕਰਦਾ ਸੀ ਤਾਂ ਮੇਰੀ ਸਿਰਫ $4 ਤਨਖਾਹ ਸੀ ਆਵਰਲੀ। ਠੀਕ ਹੈ ਜੀ। ਜਦੋਂ ਮੈਂ ਮਿਲ 'ਚ ਕੀਤਾ ਵੈਨਕੂਵਰ ਦੇ ਵਿੱਚ, ਇਹ ਹੈਗਾ 74 ਦੀਆਂ ਗੱਲਾਂ। ਹਾਂਜੀ। ਤਾਂ ਫਿਰ ਮੈਂ ਕੁਦਰਤੀ ਮੇਰੇ ਦਿਮਾਗ 'ਚ ਆਈ ਵੀ ਜਿਹੜੀ ਮੇਰੀ ਐਜੂਕੇਸ਼ਨ ਹੈਗੀ ਇੰਡੀਅਨ ਐਜੂਕੇਸ਼ਨ ਦੇ ਹਿਸਾਬ ਨਾਲ ਵੀ ਮੈਂ ਕੁਛ ਨਾ ਕੁਛ ਕਰਾਂ। ਫਿਰ ਮੈਂ 1978 ਦੇ ਵਿੱਚ ਵੈਲਡਿੰਗ ਦਾ ਕੋਰਸ ਇੱਥੇ ਬਰਨਵੀ ਕਰ ਲਿਆ ਸੀਗਾ। ਠੀਕ ਹੈ ਜੀ। ਅਤੇ ਬਿਲਡਿੰਗ ਦਾ ਕੋਰਸ ਕਰਕੇ ਫਿਰ ਮੈਂ ਉੱਥੇ 30 ਸਾਲ ਮੈਂ ਬਿਲਡਿੰਗ ਕੀਤੀ। ਠੀਕ ਹੈ। ਉੱਥੇ ਵੈਨਕੂਵਰ ਸ਼ਿਪਯਾਰਡ ਬਿਲਡਿੰਗ ਕੀਤੀ, ਹੋਰ ਮੈਂ ਵੈਲਡਿੰਗ ਕੀਤੀ ਇਹਦੇ ਵਿੱਚ ਕਾਫੀ ਹੋਰ ਸ਼ਾਪ ਸਰੀ ਦੇ ਵਿੱਚ ਐਕਸਲ ਆਇਰਨ ਦੇ ਕੱਪਤੀ ਅਤੇ ਪੋਰਟ ਕੇਗਲ ਮੈਂ ਕੋ ਸਟੀਲ ਦੇ ਵਿੱਚ ਕੰਮ ਕੀਤਾ। ਤਾਂ ਫਿਰ ਸਡਨਲੀ ਵਾਈਫ ਦੀ ਟ੍ਰਾਂਸਫਰ ਹੋ ਗਈ ਕਲੋਨਾ। ਅਸੀਂ ਇੱਥੇ ਆ ਗਏ। ਇੱਥੇ ਆ ਕੇ ਵਾਈਫ ਦਾ ਕੰਮ ਸੀਗਾ ਅਨਪਲਾਇਮੈਂਟ ਆਫਿਸ ਦੇ ਵਿੱਚ, ਉਹ ਜੂਡੀਕੇਟਰ ਸੀਗੀ। ਤਾਂ ਮੈਂ ਕੰਮ ਕੀਤਾ ਇੱਥੇ ਹੈਗਾ ਕੰਟਰੈਕਟਰ। ਓਕੇ ਜੀ। ਉੱਥੇ ਮੈਂ 18 ਸਾਲ ਕੰਮ ਕੀਤਾ ਐਜ਼ ਅ ਵੈਲਡਰ ਫਿਟਰ, ਅਤੇ ਇਹ ਸਾਰਾ ਉੱਥੇ ਮੈਂ ਕੀਤਾ। ਓਕੇ। ਫਿਰ ਮੈਂ ਫਾਰਮਿੰਗ ਵੀ ਕੀਤੀ, ਫਿਰ ਕੰਸਟਰਕਸ਼ਨ ਵੀ ਕੀਤੀ। 2009 ਦੇ ਵਿੱਚ ਫਿਰ ਮੈਨੂੰ ਹਾਰਟ ਅਟੈਕ ਹੋ ਗਿਆ, ਹੈਲਥ ਪ੍ਰੋਬਲਮ ਹੋ ਗਈ। ਫਿਰ ਮੈਂ ਸਾਰਾ ਕੁਛ ਫਾਰਮ ਵੀ ਸੈੱਲ ਕਰ ਦਿੱਤਾ, ਕੰਸਟਰਕਸ਼ਨ ਵੀ ਕਰਤੀ, ਸਾਰਾ ਸਟਾਪ ਕਰ ਦਿੱਤਾ। ਓਕੇ। ਅਤੇ ਮੇਰੇ 3 ਬੱਚੇ ਆ, ਅਤੇ 2 ਲੜਕੇ ਆ ਅਤੇ 1 ਲੜਕੀ ਆ। ਅਤੇ ਤਿੰਨਾਂ ਦੇ ਵਿੱਚੋਂ ਇੱਕ ਚੜ੍ਹਾਈ ਕਰ ਗਿਆ, ਅਤੇ 2 ਮੇਰਾ ਲੜਕਾ ਪ੍ਰਭਜੋਤ ਅਤੇ ਮੇਰੀ ਲੜਕੀ ਆ ਉਪਿੰਦਰ ਸੋਤਾ। ਅਤੇ ਮੇਰੇ ਦੂਸਰੇ ਲੜਕਾ ਜਿਹੜਾ ਡਿਸੀਜ਼ ਹੋ ਗਿਆ ਉਹ 19 ਦਾ ਸੀ, ਸਿਮਰਨ ਸੋਤਾ। ਓਕੇ। ਅਤੇ ਬਾਕੀ ਫਿਰ ਅਸੀਂ ਇੱਥੇ ਪਾਰਟੀਸਪੇਟ ਗੁਰਦੁਆਰੇ 'ਚ ਵੀ ਕਰਦੇ ਰਹੇ ਹਾਂ। ਹਾਂਜੀ ਹਾਂਜੀ। ਅਤੇ ਅਸੀਂ 2008 ਦੇ ਵਿੱਚ ਗੁਰਦੁਆਰਾ ਸਟਾਰਟ ਕੀਤਾ ਸੀ, ਉਹਦੇ ਵਿੱਚ ਮੈਂ ਪ੍ਰਧਾਨ ਸੀਗਾ। ਕਿਹੜੇ ਸਾਲ? 2008। ਓਕੇ। ਅਤੇ ਥੋੜ੍ਹਾ ਜਿਹਾ ਮੈਂ ਪੁਰਾਣੇ ਟਾਈਮ ਜਾਣਾ ਚਾਹੁੰਦਾ ਤੁਹਾਡੇ ਨਾਲ। ਹੁਣ ਮੈਨੂੰ ਇਹ ਦੱਸੋ, ਜਿੱਦਾਂ ਤੁਸੀਂ ਜਦੋਂ ਕਲੋਨਾ ਮੂਵ ਹੋਏ ਸੀਗੇ ਤਾਂ ਇੱਥੇ ਕਮਿਊਨਿਟੀ ਲਾਈਫ ਕਿੱਦਾਂ ਹੁੰਦੀ ਸੀ? ਇੱਥੇ ਸੀਗੇ ਪੰਜਾਬੀ? ਅਤੇ ਉਹ ਸਾਲ ਕਿਹੜਾ ਸੀਗਾ? ਹਾਂਜੀ, ਉਹ ਸਾਲ ਸੀਗਾ 86। ਓਕੇ। 86 ਦੇ ਵਿੱਚ ਇੱਥੇ ਸਾਰੀਆਂ ਫੈਮਲੀਆਂ ਸੀ, 50 ਫੈਮਲੀਆਂ। ਠੀਕ ਹੈ ਜੀ। ਅਤੇ 50 ਫੈਮਲੀਆਂ ਸੀ, ਅਤੇ ਜ਼ਿਆਦਾ ਲੋਕਾਂ ਦਾ ਕੰਮ ਫਾਰਮਿੰਗ ਦਾ ਸੀ, ਜਾਂ ਇਹਦੇ ਵਿੱਚ ਸੀਗਾ ਆਪਣਾ ਕੀ ਕਹਿੰਦੇ ਆ ਨਰਸਰੀ ਵਗੈਰਾ। ਨਰਸਰੀਜ਼, ਹਾਂਜੀ ਹਾਂਜੀ। ਅਤੇ ਜਿਹੜੇ ਟੈਕਨੀਕਲ ਬੰਦੇ ਘੱਟ ਸੀ, ਜਾਂ ਆਫਿਸਾਂ ਦੇ ਵਿੱਚ ਘੱਟ ਸੀ, ਥੋੜ੍ਹੇ ਬੰਦੇ ਸੀਗੇ। ਅਤੇ ਇਹ ਸੀਗਾ ਉਸ ਟਾਈਮ। ਅਤੇ ਉੱਦਾਂ ਫਿਰ ਗੁਰੂ ਘਰ ਵੀ ਨਹੀਂ ਸੀਗਾ ਉਸ ਟਾਈਮ? ਉਸ ਵੇਲੇ ਆ ਛੋਟਾ ਗੁਰੂ ਘਰ ਸੀਗਾ। ਓਕੇ। ਅਤੇ ਉਦੋਂ ਬਾਅਦ ਫਿਰ ਜਿੱਦਾਂ ਪਬਲਿਕ ਬਹੁਤ ਵੱਧਦੀ ਗਈ, ਵਧਣ ਦੇ ਬਾਵਜੂਦ ਫਿਰ ਸਾਨੂੰ ਲੋੜ ਸੀਗੀ ਵੱਡੇ ਗੁਰੂ ਘਰ ਦੀ। ਫਿਰ ਡਾਕਟਰ ਗੁਰਮੀਤ ਸਿੰਘ ਰੰਧਾਵਾ, ਉਹਨਾਂ ਦਾ ਕੰਮ ਬਹੁਤ ਸੀਗਾ ਪਾਰਟੀਸਪੇਟ। ਅਤੇ ਆਹ ਲੈਂਡ ਉੱਦਾਂ ਹੀ ਪਈ ਸੀ ਨੈਕਸਟ ਆ ਗੁਰੂ ਘਰ ਜਿੱਥੇ ਆਪਾਂ ਬੈਠੇ ਹਾਂ, ਇਹ ਫਿਰ ਕਮਿਊਨਿਟੀ ਨੇ ਬਾਏ ਕੀਤੀ। ਠੀਕ ਹੈ ਜੀ। ਬਾਏ ਕਰਕੇ ਤਾਂ ਇੱਥੇ ਫਿਰ ਇਹ ਗੁਰੂ ਘਰ ਦਾ ਸਾਰਾ ਪਲਾਨ ਵਗੈਰਾ ਸਾਰਾ ਕੁਝ ਰੈਡੀ ਕੀਤਾ। ਅਤੇ 2008 ਦੇ ਵਿੱਚ ਇਹ ਸਟਾਰਟ ਹੋਇਆ ਸੀਗਾ। ਤਾਂ ਉਦੋਂ ਮੈਂ ਉਸ ਵੇਲੇ 2 ਸਾਲ ਪ੍ਰਧਾਨ ਸੀਗਾ ਇੱਥੇ ਬਣਾਉਣ ਦੇ ਵਿੱਚ, ਜਾਂ ਅਸੀਂ ਜਿਹੜੀ ਢਾਲ ਇਕੱਠੀ ਕਰਦੇ ਸੀ, ਸਾਰਾ ਇਹ ਕੰਮ ਸੀਗਾ। 2 ਸਾਲ ਤੋਂ ਬਾਅਦ ਫਿਰ ਪਰਮਜੀਤ ਸਿੰਘ ਪਤਾਰਾ ਆ ਗਿਆ ਪ੍ਰਧਾਨ, ਅਤੇ ਮੈਂ ਮੀਤ ਪ੍ਰਧਾਨ ਉਹਨਾਂ ਦੇ ਨਾਲ ਸੀ। ਅਤੇ ਅਸੀਂ ਜਿਹੜਾ ਗੁਰਦੁਆਰੇ ਦੀ ਸਾਰੀ ਇਹ ਬਿਲਡਿੰਗ ਫਿਨਿਸ਼ ਕੀਤਾ। ਠੀਕ ਹੈ ਜੀ। ਅਤੇ ਉਸ ਟਾਈਮ 'ਤੇ 1980s ਵਿੱਚ ਜਦੋਂ ਤੁਸੀਂ ਕਲੋਨਾ ਵਿੱਚ ਸੀਗੇ, ਤਾਂ ਲੋਕੀ ਸੋਸ਼ਲਾਈਜ਼ ਕਿੱਦਾਂ ਕਰਦੇ ਸੀ? ਜਿੱਦਾਂ ਵੀਕਐਂਡ 'ਤੇ ਗੈਟ ਟੂਗੇਦਰ ਹੁੰਦੇ ਸੀਗੇ, ਗੁਰਦੁਆਰੇ ਆਉਂਦੇ ਸੀਗੇ, ਬਾਹਰ ਕੋਈ ਨਹੀਂ ਸੀਗਾ। ਓਕੇ ਓਕੇ। ਕੋਈ ਵੀ ਨਾ ਸੀ ਬਾਹਰ ਦਾ ਸਿਸਟਮ। ਫਿਰ ਬਾਹਰ ਜਾ ਕੇ ਬੈਠੋ, ਜਾਂ ਕਿਤੇ ਤੁਸੀਂ ਘਰਾਂ 'ਚ ਘਰ ਤੋਂ ਗੁਰਦੁਆਰੇ ਆ ਜਾਓ। ਗੁਰਦੁਆਰੇ ਤੁਸੀਂ ਵੀਕਐਂਡ 'ਤੇ ਆ, ਜਾਂ ਅਖੰਡ ਪਾਠ ਹੈ, ਜਾਂ ਕੋਈ ਇੱਦਾਂ ਉੱਥੇ ਆ ਕੇ ਗੈਦਰ ਜਾਂ ਗੱਪੀ ਛੱਪੀ ਲਾ ਲਓ। ਅਤੇ ਉੱਦਾਂ ਕੀ ਕਹਿੰਦੇ ਆ, ਫੈਸਟੀਵਲਸ ਵਗੈਰਾ ਸੈਲੀਬ੍ਰੇਟ ਕਰਦੇ ਹੁੰਦੇ ਸੀਗੇ ਲੋਕੀ, ਜਿੱਦਾਂ ਦੀਵਾਲੀ, ਵਿਸਾਖੀ? ਹਾਂ, ਸੈਲੀਬ੍ਰੇਟ ਕਰਦੇ, ਬਹੁਤ ਥੋੜ੍ਹੀ ਸੀ ਪਬਲਿਕ ਥੋੜ੍ਹੀ ਸੀ ਉਹਦੇ ਨਾਲ ਸੈਲੀਬ੍ਰੇਟ। ਸਾਰੇ ਵਿਸਾਖੀ ਵੀ ਕਰਦੇ ਸੀ, ਕੋਈ ਇੱਦਾਂ ਵਗੈਰਾ ਨਗਰ ਕੀਰਤਨ ਜਾਂ ਇਹੋ ਜਿਹੀ ਗੱਲ ਨਾ ਸੀ ਹੁੰਦੀ। ਬੜਾ ਸਿੰਪਲ ਵੇ ਨਾਲ ਸਾਰੇ ਫੰਕਸ਼ਨ ਹੁੰਦੇ ਸੀ। ਅਤੇ ਇਹ ਸਾਰੀ ਚੀਜ਼। ਅਤੇ ਤੁਹਾਨੂੰ ਜਿੱਦਾਂ ਕੀ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ, ਜਿਹੜੇ ਤੁਹਾਡੇ ਕੁਝ ਕਹਿ ਲਓ ਪਹਿਲੇ ਕੁਝ ਸਾਲ ਸੀਗੇ ਕੈਨੇਡਾ ਦੇ ਵਿੱਚ ਸੈਟਲ ਜਿੱਦਾਂ ਹੋਣ ਲਈ?
ਕਿਉਂਕਿ ਦਿੱਕਤਾਂ ਤਾਂ ਇੱਦਾਂ ਮੇਜਰ ਦਿੱਕਤਾਂ ਦਾ ਜੌਬ ਦਾ ਹੁੰਦਾ ਆ। ਜੌਬ ਤਾਂ ਠੀਕ ਹੈ ਵੀ ਚਲੋ ਉਸ ਵੇਲੇ ਇੱਦਾਂ ਸੀ ਵੀ ਕੋਈ ਵੀ ਜੌਬ ਮਿਲ ਜਾਵੇ, ਕਿਉਂਕਿ ਮੈਂ ਜਰਮਨ 'ਚ ਆ ਸੀ, ਮੈਨੂੰ ਕੋਈ ਇੱਦਾਂ ਨਾ ਸੀ ਵੀ ਭਾਂਡੇ ਧੋਣ ਦਾ ਮਿਲ ਜਾਏ ਜਾਂ ਹੋਰ ਮਿਲ ਜਾਏ, ਜਿਹੜਾ ਮਿਲ ਜਾਏ ਕਰ ਲੈਂਦੇ ਸੀਗੇ। ਹਾਂਜੀ। ਤੇ ਇਸ ਕਰਕੇ ਫਿਰ ਥੋੜ੍ਹੇ ਦਿਨ ਬਾਅਦ ਇੱਕ ਉਹ ਮੇਰੇ ਫਾਦਰ ਲਾ ਇੱਧਰਲੇ ਬੌਰਨ ਸੀ, ਹਾਂਜੀ, ਉਹ ਫੋਰਮੈਨ ਸੀ, ਫਿਰ ਉਹਨਾਂ ਨੇ ਮੈਨੂੰ ਉਹ ਸਾਹ ਮਿਲ 'ਚ ਕੰਮ ਦਵਾਤਾ। ਸੌ-ਮਿਲ 'ਚ ਕੰਮ ਦਵਾਤਾ। ਤੇ ਜਿੱਦਾਂ ਕੋਈ ਉੱਦਾਂ ਦੀ ਦਿੱਕਤ ਆਉਂਦੀ ਸੀ ਜਿੱਦਾਂ ਡਿਸਕ੍ਰਿਮੀਨੇਸ਼ਨ ਜਾਂ ਰੇਸਿਜ਼ਮ ਗੋਰਿਆਂ ਨਾਲ? ਨਹੀਂ ਇੱਦਾਂ ਦਾ ਮੈਂ ਨਹੀਂ, ਇੱਦਾਂ ਦਾ ਨਹੀਂ ਮੈਂ ਇੱਥੇ ਦੇਖਿਆ। ਓਕੇ। ਕਿਉਂਕਿ ਲੋਕਾਂ ਦਾ ਜ਼ਰੂਰ ਸੀਗਾ ਵੀ ਇੱਦਾਂ ਵੀ ਥੋੜ੍ਹਾ ਜਿਹਾ ਆਪਣੇ ਸੂਟ ਪਾਉਂਦੇ ਸੀ ਲੇਡੀਜ਼, ਉਦੋਂ ਪਾ ਨਹੀਂ 74 'ਚ ਬਾਹਰ ਜਾ ਨਾ ਸੀ ਸਕਦੀਆਂ ਸੂਟ, ਇੰਡੀਅਨ ਸੂਟ ਪਾ ਕੇ। ਕਿਉਂਕਿ ਕੀ ਹੁੰਦਾ ਸੀ ਕਿਉਂਕਿ ਫਿਰ ਉਹ ਗੋਰੇ ਜਿੱਦਾਂ ਟਿਚਰਾਂ ਕਰਦੇ ਸੀ, ਜਿੱਦਾਂ ਆਪਾਂ ਟਿਚਰਾਂ ਕਹਿ ਦਈਏ, ਜਾਂ ਪਾਕੀ ਕਰਦੇ ਸੀਗੇ। ਅੱਛਾ। ਜਾਂ ਹੁਣ ਪੱਗ ਵਾਲਾ ਬੰਦਾ ਘੱਟ ਸੀਗਾ। ਤੇ ਜਦੋਂ ਹੁਣ ਮੇਰਾ ਵਿਆਹ ਹੋਇਆ 74 ਦੇ ਵਿੱਚ, ਹਾਂਜੀ, ਉਦੋਂ ਇੰਨਾ ਲੋਕਾਂ ਕੋਲ ਹੈ ਨਹੀਂ ਸੀ ਗਿਆਨ। ਅੱਧੇ ਜਾਂ ਸਾਡੇ ਵਿਆਹ 'ਚ ਅੱਧੇ ਨੰਗੇ ਸਿਰ ਸੀਗੇ, ਕਿਸੇ ਦੇ ਰੁਮਾਲ ਹੀ ਨਾ ਸੀ ਬੰਨਿਆ। ਇਹ ਕਿਹੜੇ ਗੁਰਦੁਆਰੇ ਹੋਏ ਸੀ? ਉੱਥੇ ਵੈਨਕੂਵਰ? ਹਾਂ, ਵੈਨਕੂਵਰ ਵੱਡੇ ਗੁਰਦੁਆਰੇ, ਜਿਹੜਾ ਮਰੀਨ ਡਰਾਈਵ ਤੇ ਹੈ। ਉਦੋਂ ਇੰਨਾ ਹੁੰਦੀ ਨਾ ਸੀ, ਜਨਤਾ ਨੂੰ ਇੰਨੀ ਹੁੰਦੀ ਨਹੀਂ ਸੀ, ਆਪਣੀ ਗਿਆਨ ਨਾ ਸੀਗਾ, ਠੀਕ ਹੈ ਨਾ। ਤੇ ਫਿਰ ਹੌਲੀ ਜਿੱਦਾਂ ਜਿੱਦਾਂ ਪਬਲਿਕ ਵੱਧਦੀ ਗਈ ਉਦਾਂ ਫਿਰ ਸਾਰਾ ਇਹ ਹੁੰਦਾ ਗਿਆ। ਤੇ ਹੋਰ ਕੋਈ ਜਿੱਦਾਂ ਤੁਸੀਂ ਕੁਝ ਸਾਨੂੰ ਸ਼ੇਅਰ ਕਰਨਾ ਚਾਹੁੰਦੇ ਹੋਰ ਇਹ ਆ ਵੀ ਆਪਣੀ ਕਮਿਊਨਿਟੀ ਬਾਰੇ, ਪੁਰਾਣੇ ਟਾਈਮ 'ਚ ਕੀ ਪੁਰਾਣੇ ਟਾਈਮ ਦੀ ਇਹੀ ਕੋਈ ਕਹਾਣੀਆਂ? ਆਹੀ ਪੁਰਾਣੀਆਂ ਵੀ ਜਿੱਦਾਂ ਹੁਣ ਆਪਾਂ ਕਹਿ ਦਈਏ ਵੀ ਆਹ ਗੁਰਦੁਆਰਾ ਸੀਗਾ, ਇਹ ਸਾਡੇ ਇੱਥੇ ਡਾਕਟਰ ਸੀਗਾ ਗੁਰਮੀਤ ਸਿੰਘ ਰੰਧਾਵਾ, ਉਹਦੀ ਬਹੁਤ ਦੇਣ ਹੈਗੀ ਆ। ਉਹਨੇ ਮੋਹਰੇ ਹੋ ਕੇ ਸਾਰਾ ਉਹ ਕੰਮ ਕਰਤਾ ਉਹਨੇ ਇੱਥੇ ਕਲੋਨੀ ਦੇ। ਆਹੀ ਗੁਰਦੁਆਰਾ ਉਹਨਾਂ ਦੇ ਕਰਕੇ ਬਣਿਆ ਸੀਗਾ, ਪਰ ਉਹਨੂੰ ਕੈਂਸਰ ਸੀ, ਉਹਦੀ ਡੈਥ ਹੋ ਗਈ ਸੀ। ਹਜੇ ਨਿਸ਼ਾਨ ਸਾਹਿਬ ਨਹੀਂ ਸੀ ਚਲਾਇਆ, ਪਰ ਉਹਦੇ ਸਪੈਸ਼ਲ ਅਸੀਂ ਨਿਸ਼ਾਨ ਸਾਹਿਬ ਬਣਾ ਕੇ ਉਹਦੀ ਡੈਥ ਤੋਂ ਪਹਿਲਾਂ ਉਹਨੂੰ ਪਤਾ ਸੀ ਕਿ ਮੈਂ ਚੱਲ ਜਾਣਾ, ਤੇ ਉਹਨਾਂ ਦੇ ਨਾਂ ਤੇ ਹੀ ਸੀਨੀਅਰ ਸੈਂਟਰ ਡਾਕਟਰ ਗੁਰਮੀਤ ਸਿੰਘ ਰੰਧਾਵਾ ਸੀਨੀਅਰ ਸੈਂਟਰ ਅਸੀਂ ਉਹਦਾ ਕੀਤਾ। ਤੇ ਉਹਦਾ ਮੈਂ ਉਦੋਂ ਦਾ ਪ੍ਰਧਾਨ ਆ। ਤੇ ਕਿਉਂਕਿ ਮੇਰੀ ਮਿਸਿਸ ਨੇ $1 ਲੱਖ ਗਵਰਨਮੈਂਟ ਤੋਂ ਗ੍ਰਾਂਟ ਲੈ ਕੇ 25,000 ਪਰ ਈਅਰ ਅਸੀਂ ਸਾਰਾ ਫਰਨੀਚਰ, ਸਾਰਾ ਰਿਪੇਅਰ, ਉਸ ਗੁਰਦੁਆਰੇ ਦੀ ਛੱਤ, ਵਾਸ਼ਰੂਮ ਵਗੈਰਾ ਸਾਰਾ ਅਸੀਂ ਕਰ ਦਿੱਤਾ, ਸਾਰੇ ਸੀਨੀਅਰ ਲਈ। ਹੁਣ ਸਾਰੇ ਸੀਨੀਅਰ ਜਿਹੜੇ ਆਉਂਦੇ ਆ ਉੱਥੇ ਤਾਸ਼ ਖੇਲਦੇ ਆ, ਲਾਇਬ੍ਰੇਰੀ ਆ, ਇਹ ਜਿਹੜਾ ਸੀਨੀਅਰ ਸੈਂਟਰ, ਹਾਂ, ਪੂਲ ਟੇਬਲ ਆ, ਤੇ ਉੱਥੇ ਸਾਰਾ ਹੀ ਹੈਗਾ ਆ, ਚਾਹ ਪਾਣੀ ਦਾ ਇੰਤਜ਼ਾਮ ਆ ਸੀਨੀਅਰ ਲਈ, ਸਾਰੇ ਉਹ ਆਪਣਾ ਇੰਜੋਏ ਕਰਦੇ ਆ। ਠੀਕ ਹੈ ਜੀ। ਆਲ ਈਅਰ ਸਾਰੇ ਸਾਲ, ਸਮਰ ਵਿੰਟਰ। ਤੇ ਹੋਰ ਕੋਈ ਨਹੀਂ, ਕੋਈ ਇਹੀ ਨਹੀਂ ਹੈ ਕੋਈ ਇੱਦਾਂ ਕਹਿ ਦਈਏ। ਕਿਉਂਕਿ ਇੱਕ ਸੀਗਾ ਵੀ ਮੈਂ ਉੱਥੋਂ ਮਾੜੀ ਮੋਟੀ ਪੜ੍ਹਾਈ ਕੀਤੀ ਸੀ, ਫਿਰ ਇੱਥੇ ਜਰਮਨ 'ਚ ਫਿਰ ਹੈ, ਉੱਥੋਂ ਜ਼ਿਆਦਾ ਤੁਸੀਂ ਲਰਨ ਕਰ ਜਾਂਦੇ ਆ। ਹਾਂਜੀ। ਜਿੱਦਾਂ ਬਾਹਰ ਕੰਟਰੀਆਂ 'ਚ ਰਹਿਣਾ, ਕਿੱਦਾਂ ਸਫਾਈ ਰੱਖਣੀ, ਕਿੱਦਾਂ ਤੁਸੀਂ ਡੀਲ ਕਰਨਾ ਪਬਲਿਕ ਦੇ ਨਾਲ ਜਾਂ ਹੋਰ। ਫਿਰ ਜਦੋਂ ਇੱਥੇ ਆਏ ਉਦੋਂ ਕੋਈ ਨਹੀਂ ਸੀ, ਕੋਈ ਦਿੱਕਤ ਨਹੀਂ ਸੀ ਕੋਈ, ਕਿਉਂਕਿ ਜੌਬ ਦਾ ਹੀ ਹੁੰਦਾ, ਜੌਬ ਤੇ ਉਦੋਂ ਹੈਲਪ ਕਰ ਦਿੰਦੇ ਸੀਗੇ, ਧਿਆਨ ਥੋੜ੍ਹੇ ਜਿਹੇ ਇੱਦਾਂ ਸੀ। ਜਿੱਦਾਂ ਇੱਕ ਦੂਜੇ ਦੀ ਸਾਰੇ ਹੈਲਪ ਕਰਦੇ ਸੀ ਆਪਣੀ ਕਮਿਊਨਿਟੀ ਵਿੱਚ ਜੌਬ ਵਗੈਰਾ ਲੈਣ ਲਈ, ਸੈਟਲ ਹੋਣ ਲਈ। ਹਾਂਜੀ। ਓਕੇ। ਇੱਦਾਂ ਹੀ। ਤੇ ਕੀ ਕਹਿੰਦੇ ਆ, ਓਕੇ, ਸੋ ਦੈਟਸ ਗੁੱਡ। ਤੇ ਤੁਸੀਂ ਇੰਡੀਆ ਜਾਂਦੇ ਰਹਿੰਦੇ ਸੀਗੇ ਫਿਰ? ਇੰਡੀਆ ਅਸੀਂ ਜਾਂਦੇ 3-4 ਵਾਰੀ ਜਾ ਚੁੱਕੇ ਹਾਂ, ਆਪਣੇ ਬੱਚਿਆਂ ਨੂੰ ਮੈਂ ਲੈ ਜਾ ਚੁੱਕਾ ਹਾਂ, ਇੱਧਰ ਦਿੱਲੀ ਵਗੈਰਾ, ਆਪਣੇ ਆਗਰਾ ਵਗੈਰਾ। ਨਹੀਂ, ਜਦੋਂ ਤੁਸੀਂ ਜਦੋਂ ਪਹਿਲੀ ਵਾਰੀ ਜਦੋਂ ਕੈਨੇਡਾ ਆਏ ਉਦੋਂ ਬਾਅਦ ਤੁਸੀਂ ਜਾਂਦੇ ਰਹਿੰਦੇ? 4 ਵਾਰੀ ਜਾਏ। ਓਕੇ। ਹੁਣ ਪਿਛਲੇ ਸਾਲ ਗਏ ਸੀ, ਸਾਰਾ ਇੰਡੀਆ ਦੇਖ ਕੇ ਆਏ। ਓਕੇ। ਮਿਸਿਸ ਨੂੰ ਸਾਰਾ ਇੱਧਰ ਸਾਊਥ ਇੰਡੀਆ, ਆਪਣਾ ਥੱਲੇ ਕੰਨਿਆ ਕੁਮਾਰੀ ਤਾਈਂ, ਕੇਰਲਾ ਵਗੈਰਾ, ਤੇ ਇਹ ਸਾਰਾ ਅਸੀਂ ਘੁੰਮ ਕੇ ਆਏ ਹਾਂ। ਉਹ 3 ਵੀਕਾਂ ਦਾ ਟ੍ਰਿਪ ਸੀਗਾ। ਤੇ ਤੁਸੀਂ ਆਪਣੀ ਬਾਕੀ ਫੈਮਿਲੀ ਨੂੰ ਵੀ ਫਿਰ ਮੰਗਵਾਇਆ ਇਵੈਂਚੁਅਲੀ? 75 ਮੈंने ਇਮੀਗ੍ਰੇਸ਼ਨ ਹੋਈ ਆ, ਤੇ 76 ਦੇ ਵਿੱਚ ਮੈਂ ਅਪਲਾਈ ਕੀਤਾ ਸੀ ਆਪਣੇ ਪੇਰੈਂਟਸ ਲਈ। ਹਾਂਜੀ। ਉਹਨਾਂ ਮੇਰੇ 2 ਸਿਸਟਰ ਤੇ ਮੇਰੇ ਮਮ ਡੈਡ। ਓਕੇ, ਸੋ ਫਿਰ ਉਹ ਵੀ ਇੱਥੇ ਆ ਗਏ? ਉਹ ਵੀ ਇੱਥੇ ਆ ਗਏ। ਓਕੇ। ਤੇ ਉਹ ਹੁਣ ਇੱਥੇ ਹੀ ਰਹਿੰਦੇ ਆ। ਮੇਰੇ ਸਿਸਟਰ ਐਡਮਿੰਟਨ ਰਹਿੰਦੀ ਆ, ਇੱਕ ਇੱਥੇ ਰਹਿੰਦੀ ਹੈ, ਸਰੀ ਰਹਿੰਦੀ, ਤੇ ਮੇਰੇ ਮਮ ਤਾਂ ਡੈਡ ਉਹ ਚੜ੍ਹਾਈ ਕਰ ਗਏ।
ਤੇ ਤੁਹਾਡੇ ਕੋਲ ਵੀ ਪੁਰਾਣੀ ਤਸਵੀਰਾਂ ਕੁਝ ਹੈਗੀਆਂ ਜਿਹੜਾ ਹਾਂ, ਸਰ ਮੈਂ ਲੈ ਕੇ ਆਇਆ। ਓਕੇ ਕੋਈ ਫਿਰ ਆਪਾਂ ਉਹਨੂੰ ਸਕੈਨ ਕਰ ਲੈਂਦੇ ਹਾਂ, ਬੜੀਆਂ ਪੁਰਾਣੀਆਂ ਹੈਗੀਆਂ ਤੇ ਉਹ ਤੁਸੀਂ ਜਿੱਤੇ ਜੇ ਤੇ ਹੁਣੇ ਕਰਨੀ ਆ ਉੱਥੇ ਕਰ ਹਾਂਜੀ ਹੁਣੇ ਕਰ ਤੇ ਲੈਂਦੇ ਉੱਥੇ ਆਪਾਂ ਟੇਬਲ ਤੇ ਬਹਿ ਜਾਂਦੇ ਹਾਂਜੀ ਬਿਲਕੁਲ ਜੀ ਤਾਂ ਉਹਦੇ ਪਿੱਛੇ ਲਿਖਿਆ ਸਾਰਾ ਕੁਝ। ਠੀਕ ਹੈ ਜੀ ਉਹ ਜਿਹੜੀਆਂ ਫਿਰ ਬਾਹਲੀਆਂ ਪੁਰਾਣੀਆਂ 1950 45 ਓਕੇ 25 ਅੱਛਾ ਤੇ ਚਲੋ ਤਾਂ ਬੜੀ ਵਧੀਆ ਤੁਸੀਂ ਲੈ 1936 ਕੇ ਆਏ। ਓਕੇ ਇੱਥੇ ਦੀਆਂ ਹੈਗੀਆਂ। ਓਕੇ ਤਾਂ ਹੋਰ ਤੁਸੀਂ ਦੱਸੋ ਕਿਹੜੀ ਗੱਲ ਹੈ, ਮੈਂ ਉਹਦਾ ਜਵਾਬ। ਹਾਂਜੀ ਹੋਰ ਤਾਂ ਬਸ ਇਹੀ ਸੀਗਾ ਜੀ ਮੇਨ, ਜੇ ਹੋਰ ਕੋਈ ਤੁਸੀਂ ਦੱਸਣਾ ਚਾਹੁੰਦੇ ਹੋ ਕੋਈ ਪਾਰਟਿਕੂਲਰ ਵੀ ਕਹਾਣੀ ਕਲੋਨਾ ਦੇ ਵਿੱਚ ਜਿਹੜੀ ਜਿੱਦਾਂ ਜਿਹਦੀ ਹਿਸਟੋਰੀਕਲ ਇੰਪੋਰਟੈਂਸ ਹੈਗੀ ਹੈ ਸਾਡੀ ਪੰਜਾਬੀ ਕਮਿਊਨਿਟੀ ਨੂੰ ਲੈ ਕੇ। ਸਾਡੇ ਤਾਂ ਇੱਦਾਂ ਆ ਵੀ ਸਾਰਿਆਂ ਨਾਲੋਂ ਬੈਸਟ ਇਹ ਆ ਵੀ ਸਾਡੀ ਹਾਰਡ ਵਰਕਿੰਗ ਕਮਿਊਨਿਟੀ ਆ ਹਾਂਜੀ ਤੇ ਸਾਰੇ ਹਾਰਡ ਵਰਕ ਕਰਦੇ ਆ। ਫਾਰਮ ਦੇ ਵਿੱਚ ਵੀ ਜਿੱਥੇ ਵੀ ਜਾਂ ਫੈਕਟਰੀ 'ਚ ਵੀ ਜਾਂਦੇ ਆ ਸਾਰੇ ਹਾਰਡ ਵਰਕ ਕਰਦੇ ਆ। ਹਾਰਡ ਵਰਕਰ ਉਹਦੇ ਨਾਲ ਜਿਹੜੀ ਸਾਡੀ ਰਿਸਪੈਕਟ ਹੈਗੀ ਆ। ਹਾਂ ਤੇ ਅਸੀਂ ਹੁਣ ਆਪਣੇ ਇੱਥੇ ਵੀ ਆ ਨਗਰ ਕੀਰਤਨ ਕੱਢਦੇ ਆ, ਹਰੇਕ ਸਾਲ ਕਰਦੇ ਆ। ਸਾਡੇ ਨਾਲ ਜਿਹੜੀ ਆ ਵੈਸਟਰਨ ਕਮਿਊਨਿਟੀ ਆ ਉਹ ਸਾਡੇ ਨਾਲ ਕਾਫੀ ਸਾਥ ਦਿੰਦੀ ਆ। ਬਾਕੀ ਹੈਗਾ ਆ ਕੋਈ ਇਹੋ ਜਿਹੀ ਦਿੱਕਤ ਨਹੀਂ ਹੈ, ਕੋਈ ਮਾਈਨਰ ਤਾਂ ਕੋਈ ਹੁੰਦੀਆਂ ਰਹਿੰਦੀਆਂ। ਹਾਂਜੀ ਹਾਂਜੀ ਉਹ ਤਾਂ ਇੱਦਾਂ ਮੇਜਰ ਦੀ ਨਹੀਂ ਹੈ ਵੀ ਜੌਬਾਂ ਲਈ ਵੀ ਕੋਈ ਹੁਣ ਜਿਹੜੀ ਨਵੀਂ ਜਨਰੇਸ਼ਨ ਆ ਹਾਂਜੀ ਉਹਨਾਂ ਨੂੰ ਜੌਬਾਂ ਵੀ ਇੱਥੇ ਹੈਗੀਆਂ। ਹਾਂਜੀ ਕਈ ਬੱਚੇ ਜਿੱਦਾਂ ਹੁਣ ਮੇਰੇ ਬੱਚੇ ਹੀ ਆ ਇੱਕ, ਉਹ ਇੱਥੋਂ ਯੂਨੀਵਰਸਿਟੀ ਤੋਂ ਮੇਰੀ ਡਾਟਰ ਨੇ ਕੀਤਾ ਸੀਗਾ ਬਿਜ਼ਨਸ ਦਾ, ਉਹਨੂੰ ਇੱਥੇ ਜੌਬ ਨਹੀਂ ਸੀ, ਉਹ ਕੈਲਗਰੀ ਚਲੇ ਗਈ। ਓਕੇ ਤੇ ਮੇਰਾ ਲੜਕਾ ਸਰੀ ਚਲਾ ਗਿਆ। ਇਸ ਕਰਕੇ ਫਿਰ ਜਿਹੜੇ ਉਹ ਫਿਰ ਨਿਆਣੇ ਬਾਹਰ ਚਲ ਜਾਂਦੇ ਆ। ਹਾਂਜੀ ਕਈ ਹੈਗੇ ਆ ਵੀ ਜਿੱਦਾਂ ਅਸੀਂ ਫਾਰਮ ਕਰਕੇ ਤਾਂ ਉਹ ਬੱਚੇ ਚਾਹੁੰਦੇ ਨਹੀਂ ਵੀ ਗਾਂ ਫਾਰਮਿੰਗ ਕਰੀਏ। ਉਹਨਾਂ ਨੂੰ ਨਵੀਆਂ ਜੌਬਾਂ, ਨਵੀਆਂ ਹੋਰ ਟੈਕਨੋਲੋਜੀ ਦੀਆਂ, ਹਾਈ ਟੈਕ ਦੀਆਂ ਇਹੋ ਜਿਹੀਆਂ ਜੌਬਾਂ ਬੈਂਕਾਂ ਦੇ ਵਿੱਚ ਉਹ ਫਿਰ ਵੱਡਿਆਂ ਟਾਊਨਾਂ ਨੂੰ ਚਲੇ ਜਾਂਦੇ। ਹਾਂ ਇੱਦਾਂ ਹੈਗਾ। ਠੀਕ ਹੈ ਜੀ ਹਾਂ ਵੱਡੀ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਟਾਈਮ ਕੱਢਿਆ and ਆਪਣੀ ਸਟੋਰੀ ਸਾਡੇ ਨਾਲ ਸ਼ੇਅਰ ਧੰਨਵਾਦ ਕੀਤੀ। ਕੋਈ ਨਹੀਂ ਜੀ, ਮੇਰਾ ਆਪਣਾ ਆ, ਤੁਸੀਂ ਆਏ ਹੋ, ਹਾਂਜੀ। ਤੁਹਾਡਾ ਧੰਨਵਾਦ ਹੈ ਨਹੀਂ, ਨਹੀਂ, thank ਜਿਹੜਾ you, ਤੁਸੀਂ thank ਆਪਣਾ ਇੰਨਾ ਟਾਈਮ ਕੱਢ ਕੇ ਆਪਣਾ ਟਾਈਮ ਕਮਿਊਨਿਟੀ ਸਾਡੀ ਲਈ ਸਪੈਂਡ ਕੀਤਾ। ਹਾਂਜੀ ਸਾਤੋਂ ਇੱਥੇ ਕਾਫੀ ਤੁਸੀਂ ਕਲੈਕਸ਼ਨ ਲੈ ਕੇ ਜਾਓਗੇ। ਹਾਂਜੀ, ਕਾਫੀ ਹਾਂਜੀ। ਪੁਰਾਣੇ ਬੰਦੇ ਹੈਗੇ ਆ, ਹਾਂਜੀ ਉਹ ਆਪਣੀਆਂ ਆਪਣੀਆਂ ਸਟੋਰੀਆਂ ਦੱਸਣਗੇ। ਤੇ ਕਾਫੀ ਕਮਿਊਨਿਟੀ ਹੈਗੀ, ਬਿਜ਼ਨਸ ਕਮਿਊਨਿਟੀ ਆ, ਕਾਫੀ ਜ਼ਿਆਦਾ ਫਾਰਮਿੰਗ ਕਮਿਊਨਿਟੀ ਆ, ਜ਼ਿਆਦਾ ਕਾਫੀ ਪੁਰਾਣੇ ਵੀ ਹੈਗੇ ਫੈਮਲੀਆਂ ਇੱਥੇ, ਜਿੱਦਾਂ ਜੌਹਲ ਫੈਮਿਲੀ ਆ, ਬਸਰਾ ਫੈਮਿਲੀ ਆ। ਇੱਕ ਇੱਥੇ ਪਹਿਲਾਂ ਸੀ, ਇਦੋਂ ਵੀ ਪਹਿਲਾਂ ਲੱਖਾ ਸਿੰਘ ਸੀਗਾ, ਹਾਂਜੀ ਹਾਂਜੀ ਉਹਦੇ ਕਾਫੀ 100-200 ਏਕੜ ਸੀਗਾ। ਤੇ ਉਹਦੀ ਡੈਥ ਤੋਂ ਬਾਅਦ ਉਹਦੇ ਨਾਂ ਤੇ ਸਟਰੀਟ ਕੀਤੀ, ਲੱਖਾ ਰੋਡ ਆ। ਓਕੇ ਤੇ ਉਹਦੀ ਵਾਈਫ ਦੇ ਨਾਲ ਲਤਾ ਸੀ, ਉਹਦੇ ਲਤਾ ਰੋਡ ਆ। ਇੱਦਾਂ ਸਾਡੇ ਕਾਫੀ ਪੁਰਾਣਾ ਕਨੈਕਸ਼ਨ ਹੈਗਾ ਕਲੋਨੀ ਦੇ ਨਾਲ। ਓਕੇ ਜੀ ਤੇ ਇਹ ਹਿਸਾਬ ਨਾਲ ਅਸੀਂ ਗੁੱਡ ਆ, ਸਟੈਬਲਿਸ਼ ਹੈਗੇ ਆ, ਇੰਜੋਏ ਕਰਦੇ ਆ। ਫੋਰ ਵੈਦਰ ਆ ਇੱਥੇ ਵਧੀਆ ਆ, ਰਹਿਣ ਲਈ ਵਧੀਆ ਆ ਤੇ ਖਾਣ ਪੀਣ ਲਈ ਵਧੀਆ। ਤੇ ਸਾਰੇ ਸੀਜ਼ਨ ਹੈਗੇ ਆ ਤੇ ਕੈਨੇਡਾ 'ਚ ਬੈਸਟ ਪਲੇਸ ਟੂ ਲਿਵ। ਹਾਂਜੀ ਹਾਂਜੀ ਡੈਫੀਨਿਟਲੀ ਤੇ ਇੱਦਾਂ ਗੱਲਾਂ ਹੋਣ। ਹਾਂਜੀ ਠੀਕ ਹੈ ਜੀ, ਥੈਂਕ ਯੂ ਜੀ, ਉਹ ਥੈਂਕ ਯੂ ਯੂ। ਵੈਲਕਮ।